ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ
ਸ਼ਬਦ ਸਿਰ ਕਰ ਸਿਫਤੇ ਅੰਮ੍ਰਿਤ ਪੀਵ ਦੈ ਕਰ ਸਿਫਤੇ ਅੰਮ੍ਰਿਤ ਪੀਵ ਦੈ ਲਹਿਣੇ ਤਰਿਓ ਛੱਤ ਸਿਰ ਲਹਿਣੇ ਸਿਰ ਕਰ ਸਿਫਤੀ ਅੰਮ੍ਰਿਤ ਪੀਵ ਦੈ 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 ਲਹਿਣੇ ਤਰਿਓ ਛੱਤ ਸਿਰ ਲਹਿਣੇ ਤਰਿਓ ਛੱਤ ਸਿਰ ਕਰ ਸਿਫਤੀ ਅੰਮ੍ਰਿਤ ਪੀਵ ਦੈ ਸਿਫਤੀ ਅੰਮ੍ਰਿਤ ਪੀਵ ਦੈ ਸਿਫਤੀ ਅੰਮ੍ਰਿਤ ਪੀਵ ਦੈ
जप लहर
मतपुर आत्म देवती खड़ग जोर परा कोए जीय दे गुरचेले रह रास की नानक सलामत थी वंदे सहट का दितो जीवंदे सहट का दितो ਤਨ ਤਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਦਾ ਪਾਵਨ ਗੁਰਿਆਈ ਪੁਰਬ ਹੈ। ਜਦੋਂ ਮੈਂ ਉਹਨਾਂ ਦੇ ਜੀਵਨ ਵੱਲ ਝਾਤ ਮਾਰਦਾ ਮਤੇ ਕੀ ਸਰਾਂ ਬਾਬਾ ਫੇਰੂ ਮੱਲ ਮਾਤਾ ਰਾਮੋ ਦੇ ਗ੍ਰਹਿ ਵਿਖੇ ਇਹਨਾਂ ਦਾ ਪ੍ਰਕਾਸ਼ ਹੋਇਆ ਹੈ। ਆਰੰਭ ਤੋਂ ਹੀ ਪਿਛਲੀਆਂ ਬਿਰਤੀਆਂ ਕਰਕੇ ਪਰਮਾਤਮਾ ਦੇ ਮਿਲਾਪ ਲਈ ਅੰਦਰ ਤੜਫ ਸੀ, ਪਰ ਮਾਰਗ ਅਤੇ ਦਿਸ਼ਾ ਠੀਕ ਨਹੀਂ ਸੀ। ਕਈ ਸਾਲ ਲਗਾਤਾਰ ਵੈਸ਼ਨੋ ਦੇਵੀ ਦੇ ਚਾਲੇ 'ਤੇ ਜਾ ਰਹੇ ਹਨ। ਇੱਕ ਦਿਨ ਭਾਈ ਜੋ ਜੀ ਦੀ ਰਸਨਾ ਤੋਂ ਇਹ ਸ਼ਬਦ ਦੇ ਬੋਲ ਕੰਨੀ ਪਏ, ਜਿਤ ਸੇਵੇ ਹੈ ਸੁਖ ਪਾਈ ਹੈ ਸੋ ਸਾਹਿਬ ਸਦਾ ਸੰਭਾਲੀ ਹੈ। ਆਖੋ ਵਾਹਿਗੁਰੂ ਵਾਹਿਗੁਰੂ। ਅੱਜ ਤੁਰਕੀ ਬਾਣੀ ਜਦੋਂ ਕੰਨਾਂ ਵਿੱਚ ਪਈ, ਮਨ ਸ਼ਾਂਤ ਹੋ ਗਿਆ, ਅੰਦਰ ਧੀਰਜ ਆਇਆ। ਭਾਈ ਲਹਿਣਾ ਜੀ ਨੇ ਭਾਈ ਜੋਤ ਜੀ ਨੂੰ ਪੁੱਛਿਆ, ਇਹ ਕਲਾਮ ਬਾਣੀ ਕਿਸ ਦੀ ਹੈ? ਅਤੇ ਕਹਿਣ ਲੱਗੇ, ਧੰਨ ਗੁਰੂ ਨਾਨਕ ਸਾਹਿਬ ਦੀ ਉਚਾਰਨ ਕੀਤੀ ਹੋਈ ਰਚਨਾ ਹੈ। ਜਿਨ੍ਹਾਂ ਦੀ ਬਾਣੀ ਸੁਣ ਕੇ ਅੱਜ ਹਿਰਦਾ ਸ਼ਾਂਤ ਹੋਇਆ, ਮਿਲਾਪ ਕਿੱਥੇ ਹੋਏਗਾ? ਉਹ ਕਰਤਾਰਪੁਰ ਬਿਰਾਜਮਾਨ ਨੇ ਅਤੇ ਮਨ ਵਿੱਚ ਫੈਸਲਾ ਲੈ ਲਿਆ, ਹੁਣ ਉਹਨਾਂ ਦੇ ਦੀਦਾਰ ਕਰਨੇ ਨੇ। ਸਾਥੀਆਂ ਨੂੰ ਕਿਹਾ, ਤੁਸੀਂ ਅੱਗੇ ਜਾਓ, ਘੋੜੀ 'ਤੇ ਸਵਾਰ ਹਨ ਅਤੇ ਸਤਿਗੁਰੂ ਨਾਨਕ ਦੇਵ ਮਹਾਰਾਜ ਦੇ ਡੇਰੇ ਵੱਲ ਜਾ ਰਹੇ ਹਨ। ਇੱਧਰੋਂ ਖੇਲ ਐਸੀ ਰਚੀ, ਧੰਨ ਗੁਰੂ ਨਾਨਕ ਸਾਹਿਬ ਖੇਤੀ ਦਾ ਕਾਰ ਵਿਹਾਰ ਕਰਕੇ ਇੱਧਰ ਆ ਰਹੇ ਨੇ। ਪੁੱਛਿਆ ਭਾਈ ਲਹਿਣਾ ਜੀ ਨੇ, ਬਾਬੇ ਨਾਨਕ ਦੇ ਘਰ ਜਾਣਾ ਕਿ ਬਾਬੇ ਨਾਨਕ ਨੂੰ ਜਾਣਦੇ ਹੋ? ਸਾਧ ਸੰਗਤ ਨਾ ਵਾਕਫੀਅਤ ਕਰਕੇ, ਨਾ ਜਾਣਕਾਰੀ ਹੋਣ ਕਰਕੇ ਦੂਰੀ ਹੋ ਜਾਂਦੀ ਹੈ। ਸਾਹਮਣੇ ਹਨ ਧੰਨ ਗੁਰੂ ਨਾਨਕ ਸਾਹਿਬ, ਪਹਿਚਾਣ ਨਾ ਹੋਣ ਕਰਕੇ ਭਾਈ ਲਹਿਣਾ ਜੀ ਬਹੁਤ ਦੂਰ ਹਨ। ਇੱਕ ਕਥਾ ਹੈ, ਪਤੀ ਅਤੇ ਪਤਨੀ ਦਾ ਬੜਾ ਗਹਿਰਾ ਪ੍ਰੇਮ ਸੀ। ਰੋਜ਼ੀ ਦੀ ਤਲਾਸ਼ ਦੇ ਵਿੱਚ ਪਤੀ ਵਿਦੇਸ਼ ਚਲਿਆ ਗਿਆ,
पत्नी याद करती है, चिट्ठियां लिख रही है। एक दिन पति अचानक घर आया, की देखिया पत्नी ने मेरे वाल तकिया नहीं, चिट्ठी लिख रही है। एक चिट्ठी मुकम्मल हुई, फिर दूसरी पत्र। कुछ समय तो बाद पति कहन लगया, श्रीमती जी अचानक चौंक पई, की कर रहे हो? पुल हो गई, मैं तुहानू देखिया नहीं, मैं तुहानू ही पत्र लिख रही सी। ते मैं कह दिया परमेश्वर साडे सामने है, आ जितनिया धर्म दियां क्रियावां हो रही, असी पत्रकार लिख रहे हैं, रब नू चिट्ठियां लिख रही हैं। रब कितने दूर नहीं जे। पंथ रतन भाई साहब भाई जसवीर सिंह जी खालसा करने वाले, जिन्हां दी याद विच इस समारोह हो रहे हैं, उन्होंने बचन ने कहिंदे रब गवाचिया होया नहीं कि जिसनों असी लभण तुरना है, ओ रब साडे सामने है, साडे नाल है, केवल असी भुलाया होया जे उसनू याद करांगे। हर सिमरन में आप निरंकारा, रब तो उत्थे है। किते ऐसा तो नहीं हो रहा, वो सर्व व्यापक हर थां ते है, पर असी अनुभव नहीं कर रहे, असी समझे पता नहीं किते है। भाई लहणा जी नाल भी कितने ऐसा ना होया होवे। गुरु नानक साहब सामने खड़े ने ते उन्हां नूं पुछ रहे ने, मैनू गुरु नानक साहब दे घर लै चलो, कोड़ी ते लगाम फड़ ली। ते रस्ते भी धन गुरु नानक साहब भाई लहणा नाल रब दे घर दीआं गल्लां कर रहे ने। भाई लहणा जी दा मन शांत हुंदा जा रहा, जिस सिख दे बोलां विच इतनी मिठास, इतनी विनिमरत है, तो गुरु नानक साहब के दर्शन कैसे होंगे। अगे जाके जदों डेरा आया, धन गुरु नानक साहब भाई लहणा नूं कहन लगे, घोड़ी किली ना बन लाओ ते अंदर धर्मशाला विच आ जाओ। सामने तख्त धन गुरु नानक साहब बैठ गए। जदों भाई लहणा जी घोड़ी नूं किली नाल बन के अंदर जाते ने, की देखते ने, तां उही हन जेडे तुर के घोड़ी दी लगाम फड़ के पैदल चल के आए थे। इतनी सादगी, इतनी विनिम्रता, इतनी हलीमी इन्हां अंदर, एकदम सन्नाटा छा गया, सुन हो गए, मेरे तो पुल हो गए। ते मुस्कुरा के धन गुरु नानक साहब पुछते ने, पुरखा तेरा नाम की है? मेरा नाम लहणा। कहिंदे फिर तू लहणा, मैं इंतजार कर रहा सी, मैं देना है। ये संयोग बन गया। कहन लगे पुरखा घोड़ी की सवारी तेनों करनी आउंदी है ना, बड़ी वधिया, आ मन की सवारी भी सीख लै, घोड़ी दियां लगामां मालक नूं फड़ा दिंदे आ, घोड़ी मंजिल तक पहुँच जाती है, अपने मन दियां वागां मेरे हवाले कर दे, मैं तैनूं तुर लै चलांगा। अज पहला मुलाकात हुई है जी, ठंड पै गई, वापस अपने बच्चों नूं मिलन आए ने। रात वैष्णो देवी ने सुपने च आके दीदार दिते, वो गुरु नानक साहब के दरबार के झाड़ू की सेवा कर रही थी। ते पुछया भाई लहणा जी ने, बीबा तू इत्थे इतने सालों तो मैं तेरे नाल जुड़िया। ते वैष्णो देवी कहन लगी, मेरे पास अपने कोल कुछ नहीं, मैं गुरु नानक के दर से झाड़ू फेर के अगे दाता बनती हाँ, मेरे को अपना कुछ भी नहीं। ते कहन लगे फिर मैं उस दर से चुकांगा, हुण उस दा बन के रवांगा। अज दूसरी बार फिर चले करतारपुर, हुण सिखी दा इम्तिहान शुरू होना, घाड़त कड़ी जानी है। धन गुरु नानक साहब खेतां च नदीन कढ रहे हैं, पुरखा आ गिले घा दियां पंडां हन, सीस ते चुकणी है, बोस की कीमती पाई सी इन्हां दे, बड़े अमीर करदे ने।
ਬਿਨਾਂ ਝਿਜਕ ਤੋਂ ਉਹ ਗਿੱਲੇ ਕਾਹ ਦੀਆਂ ਪੰਡਾਂ ਸੀਸ 'ਤੇ ਚੁੱਕ ਲਈਆਂ ਅਤੇ ਕਹਿੰਦੇ ਡੇਰੇ ਲੈ ਕੇ ਜਾਣੇ ਆ। ਚਿੱਕਣ ਨਾਲ ਭਰ ਗਏ ਕੱਪੜੇ। ਮਾਤਾ ਸੁਲੱਖਣੀ ਕਹਿਣ ਲੱਗੀ, ਨਵਾਂ ਨਵਾਂ ਸੇਵਕ ਆਇਆ ਅਤੇ ਇਸਦੇ ਕੱਪੜਿਆਂ ਵੱਲ ਵੀ ਨਹੀਂ ਦੇਖਿਆ, ਕੀਮਤੀ ਕੱਪੜੇ ਚਿੱਕੜ ਨਾਲ ਭਰ ਗਏ। ਅਤੇ ਧੰਨ ਗੁਰੂ ਨਾਨਕ ਸਾਹਿਬ ਸੁਲੱਖਣੀ ਜੀ ਨੂੰ ਕਹਿਣ ਲੱਗੇ, ਇਹ ਚਿੱਕੜ ਦੇ ਛਿੱਟੇ ਨਹੀਂ, ਇਹ ਕੇਸਰ ਦੇ ਛਿੱਟੇ ਹਨ, ਇਹ ਗਿੱਲੇ ਘਾਹ ਦੀਆਂ ਪੰਡਾਂ ਨਹੀਂ, ਲੋਕ ਅਤੇ ਪਰਲੋਕ ਦੀਆਂ ਪੰਡਾਂ ਨੇ, ਇਹ ਜ਼ਿੰਮੇਵਾਰੀ ਦੀ ਪੰਡ ਇਸੇ ਨੇ ਚੁੱਕਣੀ ਹੈ, ਸਮਾਂ ਆਏਗਾ, ਸੰਸਾਰ ਦੇਖੇਗਾ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਏ ਸੀ, ਮੁਰਦਾ ਹੋਏ ਮੁਰੀਦ ਸੋਏ, ਕੋ ਵਿਰਲਾ ਗੁਰ ਗੋਰ ਸਮਾਵੈ। ਕੋਈ ਵਿਰਲਾ ਜੀ ਐਸਾ ਜਿਹੜਾ ਆਗਿਆ ਮੰਨੇ, ਇਹ ਲੂਣੀ ਸਿਲ ਚੱਟਣੀ ਹੈ, ਬੜੀ ਔਖੀ ਘਾਟੀ 'ਚ ਅਤੇ ਪੇਪਰ ਸ਼ੁਰੂ ਹੋ ਗਏ। 7 ਸਾਲ ਪਾਈ ਲੈਣਾ ਧੰਨ ਗੁਰੂ ਨਾਨਕ ਸਾਹਿਬ ਦੀ ਸੰਗਤ ਰਹੇ ਨੇ। ਇੱਕ ਦਿਨ ਕਹਿਣ ਲੱਗੇ, ਚਿੱਕੜ ਵਿੱਚੋਂ ਬਾਟਾ ਕੱਢਣਾ, ਪਹਿਲਾਂ ਬਾਬਾ ਸ਼੍ਰੀ ਚੰਦ ਬਾਬਾ ਲਖਮੀ ਦਾਸ ਪੁੱਤਰਾਂ ਨੂੰ ਗਿਆ ਅਤੇ ਪੁੱਤਰਾਂ ਨੇ ਕਹਿ ਦਿੱਤਾ, ਹੋਰ ਸੇਵਕ ਥੋੜ੍ਹੇ ਨੇ, ਸਾਨੂੰ ਕਿਉਂ ਕਹਿ ਰਹੇ ਹੋ, ਪਾਈ ਲੈਣੇ ਆ, ਚਿੱਕੜ ਵਿੱਚੋਂ ਬਾਟਾ ਕੱਢਣਾ, 7 ਬਚਨ ਛਾਲ ਮਾਰ ਕੇ ਬਾਟਾ ਮਾਰ ਕੇ ਅੱਗੇ ਰੱਖ ਦਿੱਤਾ। ਇੱਕ ਦਿਨ ਧੰਨ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਸਿੱਖ ਸੰਗਤਾਂ ਆਈਆਂ ਨਾ, ਆ ਮਠਿਆਈਆਂ ਛਕਾਉਣੀਆਂ, ਕਿੱਕਰ 'ਤੇ ਚੜ੍ਹ ਕੇ ਮਠਿਆਈਆਂ ਲਾ। ਪਹਿਲਾਂ ਬਾਬਾ ਸ਼੍ਰੀ ਚੰਦ ਬਾਬਾ ਲਖਮੀ ਦਾਸ ਨੂੰ ਕਹਿੰਦੇ ਅਤੇ ਉਹਨਾਂ ਮਜ਼ਾਕ ਕਿਹਾ, ਕਹਿਣ ਲੱਗੇ, ਕਿੱਥੇ ਕਿੱਕਰਾਂ ਨੂੰ ਵੀ ਮਠਿਆਈਆਂ ਲੱਗੀਆਂ, ਕੈਸੀਆਂ ਭੋਲੀਆਂ ਗੱਲਾਂ ਕਰਦੇ ਹੋ, ਪੁਰਖਾ ਕਿੱਕਰ 'ਤੇ ਚੜ੍ਹ ਕੇ ਮਠਿਆਈਆਂ ਚਾੜ। 7 ਬਚਨ ਕਹਿ ਕੇ ਉਸ ਦਿਨ ਪਾਈ ਲੈਣਾ ਜੀ ਨੇ ਕਿੱਕਰ 'ਤੇ ਚੜ੍ਹ ਕੇ ਹਲੂਣਾ ਦਿੱਤੇ ਅਤੇ ਮਠਿਆਈਆਂ ਡਿੱਗੀਆਂ, ਸੰਗਤਾਂ ਨੇ ਛਕੀਆਂ ਦੇ। ਪੇਪਰ ਹੋ ਰਹੇ ਹਨ। ਇੱਕ ਦਿਨ ਬਾਬਾ ਬੁੱਢਾ ਜੀ ਦੇ ਮਨ ਵਿੱਚ ਇੱਕ ਖਿਆਲ ਆਇਆ, ਕਿਤਨੇ ਅਸੀਂ ਸੇਵਾ ਕਰਦੇ ਹਾਂ, ਭਾਈ ਮਨਸੁਖ ਵੀ ਹਨ ਬਾਬਾ ਬੁੱਢਾ ਜੀ ਦੇ ਨਾਲ, ਭਗੀਰਥ ਵੀ ਹੈ, ਹੋਰ ਬੜੇ ਨਿਕਟ ਵਰਤੀ ਸਿੱਖ ਨੇ, ਕਹਿੰਦੇ ਭਾਈ ਲੈਣਾ ਜੀ ਨੂੰ ਇਤਨਾ ਪਿਆਰ ਕਿਉਂ ਕਰਦੇ ਨੇ। ਬੇਨਤੀ ਕਰਾਂ, ਜਿੱਥੇ ਸ਼ੰਕਾ ਪੈਦਾ ਹੋ ਜਾਏ ਉੱਥੇ ਸ਼ਰਧਾ ਨਹੀਂ ਜੇ ਹੁੰਦੀ। ਅਤੇ ਧੰਨ ਗੁਰੂ ਨਾਨਕ ਸਾਹਿਬ ਨੇ ਕੌਤਕ ਰਚਾ ਦਿੱਤਾ, ਇੱਕ ਦਿਨ ਕਿਤੇ ਸਿੱਖੀ ਦੇ ਬੂਟੇ ਨੂੰ ਸ਼ੰਕਾ ਦਾ ਬੀਜ ਨਾ ਪੈਦਾ ਲੱਗ ਜਾਏ। ਅੱਧੀ ਰਾਤ ਦਾ ਸਮਾਂ ਅਤੇ ਬਾਬਾ ਬੁੱਢਾ ਜੀ ਨੂੰ ਕਹਿਣ ਲੱਗੇ, 1:15 ਰਾਤ ਰਹਿੰਦੀ ਹੈ, ਬਾਹਰ ਦੇਖ ਕੇ ਆਓ ਕਿਤਨਾ ਕੁ ਸਮਾਂ ਹੋਇਆ ਹੈ। ਜੱਟ ਨੇ ਨਾ ਤਾਰਿਆਂ ਵੱਲ ਦੇਖ ਕੇ ਆ ਗਏ ਘਰ, ਕਹਿਣ ਲੱਗੇ, 1:30 ਰਾਤ ਬਾਕੀ, 1:30 ਲੰਘ ਗਈ। ਦੂਸਰੀ ਵਾਰ ਫਿਰ ਬਾਬਾ ਬੁੱਢਾ ਸਾਹਿਬ ਨੂੰ ਕਿਹਾ, 1:15 ਰਾਤ ਰਹਿੰਦੀ ਹੈ, ਦੇਖ ਕੇ ਆਓ ਕਿਤਨੇ ਕੁ। ਕਹਿਣ ਲੱਗੇ, ਮੈਨੂੰ ਬਿਲਕੁਲ ਸਹੀ ਅੰਦਾਜ਼ਾ, ਮੈਂ ਜੱਟ ਹਾਂ, ਜ਼ਿਮੀਦਾਰ ਹਾਂ, 1:30 ਰਾਤ ਅਜੇ ਬਾਕੀ ਹੈ, ਇਸ਼ਨਾਨ ਦਾ ਸਮਾਂ ਨਹੀਂ ਹੋਇਆ, ਅਜੇ ਆਰਾਮ ਕਰ ਲਓ, ਸਿਮਨ ਦਾ ਸਮਾਂ ਨਹੀਂ ਹੋਇਆ। ਤੀਸਰੀ ਵਾਰ ਫਿਰ ਧੰਨ ਗੁਰੂ ਨਾਨਕ ਸਾਹਿਬ ਬਾਬਾ ਬੁੱਢਾ ਸਾਹਿਬ ਨੂੰ ਕਹਿਣ ਲੱਗੇ, 1:15 ਰਾਤ ਰਹਿੰਦੀ ਹੈ, ਦੇਖ ਕੇ ਆਓ ਕਿਤਨਾ ਕੁ ਲੰਘੇ ਆ। ਤੀਜੀ ਵਾਰ ਫਿਰ ਬਾਬਾ ਬੁੱਢਾ ਸਾਹਿਬ ਕਹਿੰਦੇ, ਬਿਲਕੁਲ ਮੈਂ ਸਹੀ ਅੰਦਾਜ਼ਾ ਲਾ ਰਿਹਾ, ਤਾਰਿਆਂ ਵੱਲ ਦੇਖ ਕੇ ਕਹਿ ਰਿਹਾ, 1:30 ਅਜੇ ਬਾਕੀ ਹੈ, ਆਰਾਮ ਕਰ ਲਓ। ਭਾਈ ਲਹਿਣੇ ਨੂੰ ਕਹਿਣ ਲੱਗੇ, ਜਾ ਦੇਖ ਕੇ ਆ ਕਿਤਨਾ ਕੁ ਸਮਾਂ। ਹੁਣ ਬੜੀ ਗੁੱਝੀ ਰਮਜ਼ ਇਸ ਕਥਾ ਵਿੱਚ, ਕਿਤੇ ਪਕੜ ਸਕੀਏ। ਧੰਨ ਗੁਰੂ ਨਾਨਕ ਸਾਹਿਬ ਦੀ ਰਸਨਾ ਤੋਂ ਸ਼ਬਦ ਨਿਕਲ ਰਹੇ ਨੇ, 1:15 ਰਾਤ ਰਹਿੰਦੀ ਹੈ, 3 ਵਾਰ ਰਿਪੀਟ ਕੀਤਾ ਉਹਨਾਂ। ਇਸੇ ਗੱਲ ਨੂੰ ਭਾਈ ਲਹਿਣਾ ਜੀ ਨੇ ਲੈ ਲਿਆ, ਬਾਹਰ ਜਾ ਕੇ ਦੇਖਿਆ, ਬਿਲਕੁਲ 1:30 ਰਾਤ ਅਜੇ ਬਾਕੀ ਸੀ, ਬਾਬਾ ਬੁੱਢਾ ਜੀ ਨੇ ਬਿਲਕੁਲ ਸਹੀ ਦੱਸਿਆ। ਪਰ ਗੁਰੂ ਨਾਨਕ ਸਾਹਿਬ 3 ਵਾਰ ਕਹਿ ਰਹੇ ਹਨ, 1:15 ਰਾਤ ਬਾਕੀ ਹੈ। ਅਤੇ ਧੰਨ ਗੁਰੂ ਨਾਨਕ ਸਾਹਿਬ ਨੂੰ ਕਹਿਣ ਲੱਗੇ, ਭਾਈ ਲਹਿਣਾ ਜੀ, ਜਿਤਨੀ ਹੁਕਮ ਦੇ ਵਿੱਚ ਲੰਘਾ ਦਿੱਤੀ ਲੰਘ ਗਈ, ਜਿਤਨੀ ਤੁਹਾਡੀ ਰਜ਼ਾ ਵਿੱਚ ਬਾਕੀ ਹੈ ਉਹ ਬਾਕੀ ਹੈ, ਕੋਈ ਮੇਰੀ ਸੋਚ ਨਹੀਂ। ਇਹ ਹੈ ਪਾਂਡਾ, ਕੋਈ ਆਪਣੀ ਸਿਆਣਪ ਨਹੀਂ। ਜਿਤਨੀ ਤੁਸੀਂ ਆਪਣੀ ਰਜ਼ਾ ਵਿੱਚ ਭਾਣੇ ਵਿੱਚ ਲੰਘਾਈ ਉਹ ਲੰਘ ਗਈ, ਅਤੇ ਜਿਤਨੀ ਬਾਕੀ ਹੈ ਰਜ਼ਾ ਵਿੱਚ ਉਹ ਰਹਿੰਦੀ ਹੈ।
ਭਾਈ ਬੁੱਢਾ ਜੀ ਨੇ ਭਾਈ ਲਹਿਣਾ ਦੀ ਚਰਨ ਫੜ ਲਏ ਅਤੇ ਬਾਬਾ ਬੁੱਢਾ ਸਾਹਿਬ ਕਹਿਣ ਲੱਗੇ, ਅੱਜ ਮੈਨੂੰ ਸਮਝ ਆਈ ਹੈ ਗੁਰੂ ਨਾਨਕ ਸਾਹਿਬ ਤੁਹਾਨੂੰ ਇਤਨਾ ਲਾੜ ਕਿਉਂ ਲਾਉਂਦੇ ਨੇ, ਇਤਨਾ ਪਿਆਰ ਕਿਉਂ ਕਰਦੇ ਨੇ। ਅਸੀਂ ਆਪਣੀਆਂ ਹੀ ਗਿਣਤੀਆਂ ਮਿਣਤੀਆਂ ਅਤੇ ਸਿਆਣਪਾਂ ਵਿੱਚ ਉਲਝੇ ਰਹਿ ਗਏ, ਤੁਸੀਂ ਜੀਰੋ ਹੋ ਚੁੱਕੇ ਹੋ, ਇਸ ਕਰਕੇ ਤੁਹਾਨੂੰ ਇਤਨਾ ਪਿਆਰ ਦੇ ਰਹੇ ਨੇ, ਇਤਨਾ ਮਾਣ। ਅਤੇ ਸਿੱਖੀ ਦਾ ਅੱਜ ਅਖੀਰਾ ਇਮਤਿਹਾਨ ਹੋਣਾ ਸੀ। ਧੰਨ ਗੁਰੂ ਨਾਨਕ ਸਾਹਿਬ ਨੇ ਤਾਣਕ ਰੂਪ ਧਾਰਨ ਕੀਤਾ ਹੈ। ਕਈ ਸਿੱਖ ਹਜ਼ਾਰਾਂ ਦੀ ਗਿਣਤੀ ਸੈਂਕੜਿਆਂ ਦੀ ਗਿਣਤੀ 'ਚ ਨਾਲ ਚੱਲ ਰਹੇ ਹਨ, ਫੱਟੇ ਪੁਰਾਣੇ ਕੱਪੜੇ ਨੇ। ਸ਼ਬਦ ਹੈ ਗੁਰੂ ਗ੍ਰੰਥ ਸਾਹਿਬ 'ਚ, ਤਾਣਕ ਰੂਪ ਰਹਾਂ ਕਰਤਾ, ਬੜਾ ਡਰਾਉਣਾ ਰੂਪ ਹੈ। ਕਿਸੇ ਇਤਿਹਾਸਕਾਰ ਨੇ ਲਿਖਿਆ 10,000 ਦੀ ਗਿਣਤੀ ਵਿੱਚ ਸੰਗਤਾਂ ਕਰਤਾਰਪੁਰੋਂ ਨਾਲ ਚੱਲੀਆਂ। ਪਹਿਲਾਂ ਸਿੱਕੇ ਸਿੱਟੇ ਗਏ, ਕਈ ਸਿੱਕਿਆਂ 'ਚ ਉਲਝ ਗਏ, ਫਿਰ ਮੋਹਰਾਂ ਸਿੱਟੀਆਂ ਗਈਆਂ, ਕਈ ਮੋਹਰਾਂ 'ਚ ਉਲਝ ਗਏ, ਕੇਵਲ 2 ਸਿੱਖ ਬਾਕੀ ਰਹਿ ਗਏ, ਬਾਬਾ ਬੁੱਢਾ ਜੀ ਅਤੇ ਭਾਈ ਲਹਿਣਾ ਜੀ। ਅਤੇ ਪੁੱਛਦੇ ਨੇ ਧੰਨ ਗੁਰੂ ਨਾਨਕ ਸਾਹਿਬ ਬੁੱਢੇ ਨੂੰ, ਤੂੰ ਨਹੀਂ ਗਿਆ, ਮੇਰਾ ਕੋਈ ਹੋਰ ਟਿਕਾਣਾ ਨਹੀਂ ਹੈ। ਜਦੋਂ ਬਾਬਾ ਬੁੱਢਾ ਜੀ ਨੇ ਕਿਹਾ ਨਾ ਟਿਕਾਣਾ ਨਹੀਂ ਹੈ, ਆ ਫਿਰ ਮੁਰਦਾ ਖਾਣਾ ਪਏਗਾ, ਉੱਤੇ ਚਾਦਰ ਦੇ ਹੇਠਾਂ ਮੁਰਦਾ ਪਿਆ, ਬਾਬਾ ਬੁੱਢਾ ਸਾਹਿਬ ਪਿੱਛੇ ਹਟ ਗਏ, ਕਿਹੜਾ ਖਾਏ ਮੁਰਦਾ। ਭਾਈ ਲੈਣਿਆ ਤੂੰ ਪਿੱਛੇ ਨਹੀਂ ਹੜਿਆ, ਤੁਹਾਡੇ ਤੋਂ ਬਿਨਾਂ ਮੇਰਾ ਹੋਰ ਕੋਈ ਥਾਂ ਹੀ ਨਹੀਂ ਹੈ, ਤੁਹਾਡੇ ਚਰਣਾ ਵਿੱਚ ਹੀ ਮੇਰਾ ਥਾਂ ਹੈ, ਕਿੱਥੇ ਜਾਵਾਂ। ਫਿਰ ਮੁਰਦਾ ਖਾਏਗਾ, 7 ਬਚਨ ਦੱਸੋ ਕਿਸ ਪਾਸੇ ਤੋਂ ਖਾਵਾਂ ਜਿਹੜਾ ਮੁਰਦਾ ਖਾਣ ਲਈ ਤਿਆਰ ਹੋ ਗਿਆ। ਇਹ ਅਖੀਰਲਾ ਇਮਤਿਹਾਨ ਸਿੱਖੀ ਦਾ ਅੱਜ ਦਾ ਦਿਨ ਸੀ। ਫਿਰ ਉਹ ਇਤਿਹਾਸ ਦੇ ਅੰਦਰ ਜਦੋਂ ਸਿੱਖੀ ਦੇ ਅਖੀਰਲੇ ਇਮਤਿਹਾਨ 'ਚੋਂ ਭਾਈ ਲਹਿਣਾ ਜੀ ਪਾਸ ਹੋ ਗਏ, ਮੁਰਦਾ ਖਾਣ ਲਈ ਤਿਆਰ ਹੋ ਗਏ, ਤਾਂ ਗੁਰੂ ਨਾਨਕ ਸਾਹਿਬ ਨੇ ਨਾਰੀਅਲ ਅਤੇ 5 ਪੈਸੇ ਮੰਗਾ ਕੇ ਭਾਈ ਲਹਿਣਾ ਜੀ ਦੇ ਅੱਗੇ ਰੱਖੇ ਹਨ, ਜੋ ਅੱਜ ਭਾਈ ਲਹਿਣਾ ਤੋਂ ਗੁਰੂ ਅੰਗਦ ਹੋ ਗਏ, ਪਰਿਕਰਮਾ ਕਰ ਦਿੱਤੀ, ਮੱਥਾ ਟੇਕ ਦਿੱਤਾ। ਜਦੋਂ ਅੱਜ ਦੇ ਦਿਨ ਗੁਰਤਾ ਗੱਦੀ 'ਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਵਿਰਾਜਮਾਨ ਹੋਏ, 3 ਬਚਨ ਅੱਜ ਦੇ ਦਿਨ ਧੰਨ ਗੁਰੂ ਨਾਨਕ ਸਾਹਿਬ ਨੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੂੰ ਕਹੇ ਨੇ, 3 ਬਚਨ। ਗੁਰੂ ਬਣ ਚੁੱਕੇ ਹਨ। ਪਹਿਲਾ ਬਚਨ ਧੰਨ ਗੁਰੂ ਨਾਨਕ ਸਾਹਿਬ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੂੰ ਕਹਿੰਦੇ, ਜੀਵਨ ਵਿੱਚ ਕਦੇ ਅੰਮ੍ਰਿਤ ਵੇਲਾ ਨਾ ਖੁੰਝਾਉਣਾ, ਅੰਮ੍ਰਿਤ ਵੇਲੇ ਉੱਠ ਕੇ ਨਾਮ ਦੇ ਵਿੱਚ ਲੀਨ ਹੋਣਾ ਹੈ। ਦੂਸਰਾ ਬਚਨ ਇਤਿਹਾਸ ਵਿੱਚ ਲਿਖਿਆ, ਜਗਤ ਮਿਥਿਆ ਹੈ, ਇਸਦੇ ਮੋਹ ਤੋਂ ਉੱਪਰ ਉੱਠਣਾ ਹੈ, ਆਖੋ ਵਾਹਿਗੁਰੂ, ਇਸਦੇ ਮੋਹ ਤੋਂ ਉੱਪਰ ਉੱਠਣਾ ਹੈ। ਅਤੇ ਤੀਸਰਾ ਬਚਨ ਧੰਨ ਗੁਰੂ ਨਾਨਕ ਸਾਹਿਬ ਨੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੂੰ ਅੱਜ ਦੇ ਦਿਨ ਕਿਹਾ, ਕਦੇ ਜੀਵਨ ਵਿੱਚ ਆਪਾਂ ਨਹੀਂ ਜਨਾਉਣਾ, ਵਿਨਿਮਰਤਾ ਦੇ ਘਰ ਵਿੱਚ, ਗਰੀਬੀ ਦੇ ਘਰ ਵਿੱਚ ਰਹਿਣਾ। ਇਹ 3 ਬਚਨ ਇਤਿਹਾਸ ਵਿੱਚ ਲਿਖੇ ਹਨ। ਅਤੇ ਜਦੋਂ ਅੱਜ ਦੇ ਦਿਨ ਧੰਨ ਗੁਰੂ ਅੰਗਦ ਦੇਵ ਮਹਾਰਾਜ ਗੁਰਤਾ ਗੱਦੀ 'ਤੇ ਸੁਭਾਵਮਾਨ ਹੋਏ, ਸਿੱਖ ਸੰਗਤਾਂ ਦੇ ਨਾਲ ਉਹਨਾਂ ਇੱਕ ਬਚਨ ਕੀਤਾ। ਉਹ ਬਚਨ ਕੀ ਸੀ? ਕਰੋ ਭਜਨ ਹੋਏ ਪਰਮ ਬਿਲਾਸਾ, ਆਖੋ ਵਾਹਿਗੁਰੂ। ਜੇ ਜੀਵਨ ਦੇ ਵਿੱਚ ਖੁਸ਼ਹਾਲੀ ਚਾਹੁੰਦੇ ਹੋ, ਖੇੜਾ ਚਾਹੁੰਦੇ ਹੋ, ਵਿਕਾਸ ਚਾਹੁੰਦੇ ਹੋ, ਫਿਰ ਭਜਨ ਕਰੋ, ਬੰਦਗੀ ਕਰੋ, ਸਿਮਰਨ ਦੇ ਰਾਹ 'ਤੇ ਤੁਰ ਪਓ। ਕਰੋ ਭਜਨ ਹੋਏ ਪਰਮ ਬਿਲਾਸਾ। ਮਾਤਾ ਵਿਰਾਈ ਦੇ ਘਰ ਲੁਕ ਗਏ, ਸਿੱਖ ਸੰਗਤਾਂ ਵਿਰਾਗ 'ਚ ਨੇ, ਔਰ ਫਿਰ ਕਿਵੇਂ ਬਾਬਾ ਬੁੱਢਾ ਜੀ ਅਤੇ ਬਲਵੰਡ ਰਬਾਬੀ ਨੇ ਫਿਰ ਸ਼ਬਦ ਪੜ੍ਹ ਕੇ ਖੰਡੂਰ ਸਾਹਿਬ ਵਾਪਸ ਲਿਆਂਦਾ ਉਹਨਾਂ ਨੂੰ। ਆਓ ਪਹਿਲਾਂ ਮੈਂ ਸ਼ਬਦ ਪੜ੍ਹ ਲਵਾਂ ਜੋ ਸੱਤਾ ਅਤੇ ਬਲਵੰਡ ਰਬਾਬੀ ਨੇ ਉਚਾਰਿਆ। ਚੁਲੈ ਸੋ ਛੱਤ ਨਿਰੰਜਨੀ, ਮਲ ਤਖ਼ਤ ਬੈਠਾ ਗੁਰ ਹੱਟੀਐ। ਚੁਲੈ ਸੋ ਛੱਤ ਨਿਰੰਜਨੀ, ਮਲ ਤਖ਼ਤ ਬੈਠਾ ਗੁਰ ਹੱਟੀਐ। ਮਲ ਤਖ਼ਤ ਬੈਠਾ ਗੁਰ ਹੱਟੀਐ।
चुनै सो छत निरंजनी, चुनै सो छत मल तखत बैठा गुर हस्ती है, मल तखत बैठा गुर हस्ती है। लहण दी फेराइया नानका दोही खटिया, जोत उहा जुगत साए शहकाया फेर पलटी है, शहकाया फेर पलटी है, शहकाया फेर पलटी है। चुले सो छत निरंजनी, चुले सो छत निरंजनी, मल तखत बैठा गुर हस्ती है, मल तखत बैठा गुर हस्ती है। चुले सो छत मल तखत बैठा गुर हस्ती है, मल तख मल तखत बैठा गुर हस्ती है, मल तखत कर है जे गुण फुरमाया सिल जोग अलूनी चट्टी है, लंगर चले गुर शब्द हर टूट न आवी खट्टी है,
ਸੱਚੇ ਦਿੱਤ ਖਸਮ ਦੀ ਮਨ ਤਖਤ ਬੈਠਾ ਗੁਰ ਹੱਟੀ ਐ ਮਨ ਤਖਤ ਬੈਠਾ ਗੁਰ ਹੱਟੀ ਐ ਮਨ ਤਖਤ ਬੈਠਾ ਗੁਰ ਹੱਟੀ ਐ ਮਨ ਤਖਤ ਗੁਰ ਖਸਮ ਦੀ ਨੂਰ ਅਰਸੋਂ ਕੁਰਸੋਂ ਚੱਟੀ ਐ ਸੱਚੇ ਪਾਤਸ਼ਾਹ ਮਨ ਜਨਮ ਜਨਮ ਦੀ ਕੱਟੀ ਐ ਤੁਦ ਡਿੱਠੇ ਸੱਚੇ ਪਾਤਸ਼ਾਹ ਸੱਚੇ ਪਾਤਸ਼ਾਹ ਤੁਦ ਡਿੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਏ ਤੁਦ ਡਿੱਠੇ ਸੱਚੇ ਪਾਤਸ਼ਾਹ ਤੁਦ ਡਿੱਠੇ ਸੱਚੇ ਪਾਤਸ਼ਾਹ ਸੱਚੇ ਪਾਤਸ਼ਾਹ ਵਾਹਿਗੁਰੂ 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 ਵਾਹਿਗੁਰੂ
ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਵਾਹਿਗੁਰੂ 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 ਚੁੱਲ੍ਹੇ ਸੋ ਛੱਤ ਨਿਰੰਜਨੀ ਮਲ ਤਖਤ ਬੈਠਾ ਗੁਰ ਹੱਟੀਐ ਚੁੱਲ੍ਹੇ ਸੋ ਛੱਤ ਨਿਰੰਜਨੀ ਮਲ ਤਖਤ ਬੈਠਾ ਗੁਰ ਹੱਟੀਐ ਮਲ ਤਖਤ ਬੈਠਾ ਗੁਰ ਹੱਟੀਐ ਚੁੱਲ੍ਹੇ ਸੋ ਛੱਤ ਮਲ ਤਖਤ ਬੈਠਾ ਗੁਰ ਹੱਟੀਐ ਮਲ ਤਖਤ ਬੈਠਾ ਮਲ ਤਖਤ ਬੈਠਾ ਗੁਰ ਹੱਟੀਐ ਗੁਰ ਫੁਰਮਾਇਆ ਕਿਉਂਕਿ ਤੂੰ ਬੋਲੋ ਹੱਟੀ ਐ ਪੁੱਤਰੀ ਕੋਲ
कन मुरटी है कर पीरो कन मुरटी है चूल्हे सो छत निरंजनी जपो चूल्हे सो छत चूल्हे सो छत मल तखत बैठा गोर हटी है मल तख मल तखत बैठा गोर हटी है मल तख दिल खोटे आकी फिरन बन पारे उजायन छटी है जिन आखी सोई करे जिन की तीन छटी है कौन हार किन उबटी है कौन हार किन उबटी है चूल्हे सो छत निरंजनी चूल्हे सो छत निरंजनी मल तखत बैठा गुर हटी है मल तखत बैठा गुर हटी है चूल्हे सो छत छत निरंजनी मल तखत बैठा गुर हटी है मल तखत बैठा गुर हटी है मल तखत बैठा गुर हटी भाई सत्ता ते बलवंड ने इस वार दे अंदर तन गुरु अंगद देव महाराज की उस सत्कार दे गल कह गए होवै सिफत खसम दी नूर अरशों कुरसों जट चटी है तन गुरु अंगद देव महाराज तुहाडे दरबार विच जिथे निरंकार की सिफत हो रही है अरशां तो नूर वह रहा है ते जिन्हां जिन्हां ने शरदा ते भावना दी अख नाल धन गुरु अंगद देव महाराज तुहाडे दर्शन कीते तुद डिठे सच्चे पातशाह मल जन्म जन्म दी कटी है उन्हां दी जन्मां जन्मां दी मैल कटी गई
ਧੰਨ ਗੁਰੂ ਅੰਗਦ ਦੇਵ ਮਹਾਰਾਜ ਦੇ ਦਰ ਤੇ ਭਾਈ ਜੀਵਾ ਰੋਜ਼ਾਨਾ ਖਿਚੜੀ ਲੈ ਕੇ ਆਉਂਦੇ ਹਨ। ਤਿੰਨ ਕੋ ਚੱਲ ਕੇ ਰੋਜ਼ਾਨਾ ਆ ਰਹੇ ਹਨ। ਇੱਕ ਦਿਨ ਹਨੇਰੀ ਚੱਲੀ ਅਤੇ ਭਾਈ ਜੀਵਾ ਨੇ ਦੇਖਿਆ ਅੱਗ ਨਹੀਂ ਮਲ ਰਹੀ, ਅੱਜ ਸੇਵਾ ਵਿੱਚ ਵਿਘਨ ਪਏਗਾ। ਉਹ ਜਾਣਦੇ ਸੀ ਗੁਰੂ ਸਮਰੱਥ ਹੈ। ਧੰਨ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਅੱਜ ਹਨੇਰੀ ਰੁਕ ਜਾਏ। ਹਨੇਰੀ ਰੁਕੀ। ਜਦੋਂ ਭਾਈ ਜੀਵਾ ਜੀ ਆਪਣੀ ਬੇਟੀ ਅਤੇ ਜਵਾਈ ਨਾਲ ਧੰਨ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ 'ਚ ਖਿਚੜੀ ਲੈ ਕੇ ਪਹੁੰਚੇ ਅਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੇ ਖਾਣ ਤੋਂ ਇਨਕਾਰ ਕਰ ਦਿੱਤਾ। ਕਹਿਣ ਲੱਗੇ ਠੀਕ ਹੈ, ਤਿੰਨ ਕੋਹ ਤੋਂ ਰੋਜ਼ਾਨਾ ਤੂੰ ਆ ਰਹੇ ਹੈ, ਪਰ ਅੱਜ ਤੂੰ ਮਨਮਤ ਕੀਤੀ ਹੈ। ਆਖੋ ਵਾਹਿਗੁਰੂ। ਜਦੋਂ ਤੂੰ ਅਰਦਾਸ ਕੀਤੀ ਹਨੇਰੀ ਰੁਕ ਜਾਏ ਤੇ ਮੈਨੂੰ ਰੱਬ ਦੇ ਅੱਗੇ ਇਹ ਕਹਿਣਾ ਬੜਾ ਔਖਾ ਲੱਗਿਆ, ਜੋ ਤੂੰ ਕਰ ਰਿਹਾ ਠੀਕ ਨਹੀਂ ਕਰ ਰਿਹਾ। ਕਿਵੇਂ ਕਹਿੰਦਾ ਰੱਬ? ਉੱਥੇ ਫਿਰ ਸਿੱਖਿਆ ਦਿੱਤੀ, ਸਿੱਖ ਨੇ ਸਦਾ ਰਾਜਾ ਚ ਰਹਿਣਾ ਹੈ। ਜੋ ਹੋ ਰਿਹਾ ਹੁਕਮੀ ਦੇ ਹੁਕਮ ਵਿੱਚ ਹੋ ਰਿਹਾ। ਪਤਾ ਨਹੀਂ ਕਿਤਨਿਆਂ ਜੀਵਾਂ ਨੂੰ ਰਿਜਕ ਪਹੁੰਚਣਾ ਸੀ। ਬੜੀ ਵੱਡੀ ਸਿੱਖਿਆ ਇੱਥੇ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜੋ ਤੁਧ ਭਾਵੈ ਸਾਈ ਭਲੀਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਖੰਡੂਰ ਸਾਹਿਬ ਬੜੇ ਸਮੇਂ ਤੋਂ ਸੋਕਾ ਪਿਆ ਹੋਇਆ, ਪੀ ਨਹੀਂ ਪੈ ਰਹੇ ਅਤੇ ਖੰਡੂਰ ਸਾਹਿਬ ਦੇ ਜੱਟਾਂ ਨੇ ਇੱਕ ਤੱਪਾ ਰਹਿੰਦਾ ਸੀ, ਉਹ ਈਰਖਾ ਕਰਦਾ ਸੀ ਧੰਨ ਗੁਰੂ ਅੰਗਦ ਦੇਵ ਮਹਾਰਾਜ ਨਾਲ। ਜਦੋਂ ਤੱਪੇ ਨੂੰ ਕਿਹਾ ਮੀਂਹ ਨਹੀਂ ਪੈ ਰਿਹਾ, ਤੱਪੇ ਨੇ ਕਿਹਾ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੂੰ ਖੰਡੂਰ ਸਾਹਿਬ 'ਚੋਂ ਬਾਹਰ ਭੇਜ ਦਿਓ, ਮੀਂਹ ਪਵਾ ਦਿਆਂਗਾ। ਜੱਟਾਂ ਨੇ ਜਾ ਕੇ ਖੰਡੂਰ ਸਾਹਿਬ ਦੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੂੰ ਕਿਹਾ ਤੁਸੀਂ ਬਾਹਰ ਚਲੇ ਜਾਓ। ਤੱਪੇ ਦੇ ਕਹਿਣ 'ਤੇ ਤੁਸੀਂ ਇਲਾਕਾ ਛੱਡ ਦਿਓ ਅਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਕਹਿਣ ਲੱਗੇ ਮੀਂਹ ਤਾਂ ਪਏਗਾ ਮਾਲਕ ਦੀ ਰਜ਼ਾ ਦੇ ਵਿੱਚ, ਜੇ ਤੁਹਾਡੀ ਖੁਸ਼ੀ ਹੈ ਮੈਂ ਖੰਡੂਰ ਸਾਹਿਬ ਛੱਡ ਦਿੰਦਾ। ਚਲੇ ਗਏ, ਮੀਂਹ ਨਹੀਂ ਪਿਆ। ਜੱਟ ਬੜੇ ਗੁੱਸੇ 'ਚ ਆ ਗਏ। ਉੱਥੇ ਸੇਵਕ ਸਨ ਬਾਬਾ ਅਮਰਦਾਸ ਮਹਾਰਾਜ, ਅਜੇ ਖੰਡੂਰ ਸਾਹਿਬ ਨੇ, ਉਹਨਾਂ ਨੇ ਫਿਰ ਜੱਟਾਂ ਨੂੰ ਕਿਹਾ ਮੀਂਹ ਪਏਗਾ ਤੁਹਾਡੇ ਖੇਤਾਂ 'ਚ, ਪਰ ਇੱਕ ਕੰਮ ਕਰਨਾ ਪਏਗਾ, ਇਸ ਤਪੇ ਨੂੰ ਰੱਸੇ ਨਾਲ ਬੰਨ ਕੇ ਜਿਸ ਖੇਤ ਵਿੱਚੋਂ ਘਸੀਟੋਗੇ ਉੱਥੇ ਮੀਂਹ ਪੈਣਾ ਸ਼ੁਰੂ ਹੋ ਜਾਏਗਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਉਸ ਤਪੇ ਨੂੰ ਰੱਸੇ ਨਾਲ ਬੰਨ ਕੇ ਜੱਟ ਜਿਸ ਜਿਸ ਖੇਤ ਵਿੱਚੋਂ ਘਸੀਟਦੇ ਨੇ ਮੀਂਹ ਪੈ ਰਿਹਾ, ਸ਼ਾਮ ਤੱਕ ਉਸਦੀ ਮੌਤ ਹੋ ਗਈ। ਧੰਨ ਗੁਰੂ ਅੰਗਦ ਦੇਵ ਮਹਾਰਾਜ ਨੇ ਬਾਬਾ ਅਮਰਦਾਸ ਵੱਲ ਪਿੱਠ ਕਰ ਲਈ, ਕਹਿਣ ਲੱਗੇ ਅੱਜ ਰਜ਼ਾ ਦੇ ਵਿੱਚ ਦਖਲ ਦਿੱਤਾ ਤੁਸੀਂ, ਮੈਂ ਵੀ ਸਭ ਕੁਛ ਕਰ ਸਕਦਾ ਸੀ, ਤੁਸੀਂ ਮੇਰੇ ਮਗਰ ਨਹੀਂ ਆਏ ਤਪੇ ਦੇ ਮਗਰ ਆਏ ਹੋ। ਉੱਥੇ ਬਾਬਾ ਅਮਰਦਾਸ ਜੀ ਨੇ ਖਿਮਾ ਮੰਗੀ, ਅੱਜ ਤੋਂ ਬਾਅਦ ਮੈਂ ਕੁਤਾਹੀ ਨਹੀਂ ਕਰਾਂਗਾ, ਖਿਮਾ ਕਰ ਦਿੱਤਾ। ਚੌਧਰੀ ਜਵਾਹਰ ਮਲ ਹੈ ਖੰਡੂਰ ਸਾਹਿਬ ਦੇ ਅੰਦਰ, ਇਸਨੂੰ ਮਿਰਗੀ ਦਾ ਦੌਰਾ ਪਿਆ, ਬੜਾ ਕਸ਼ਟ ਸੀ। ਧੰਨ ਗੁਰੂ ਅੰਗਦ ਦੇਵ ਮਹਾਰਾਜ ਹੱਸ ਕੇ ਕਹਿਣ ਲੱਗੇ ਚੌਧਰੀ ਜਵਾਹਰ ਲਾਲ ਮਿਰਗੀ ਦੂਰ ਹੋਏਗੀ, ਸ਼ਰਾਬ ਛੱਡ ਦੇ, ਅੱਜ ਤੋਂ ਬਾਅਦ ਸ਼ਰਾਬ ਨਾ ਪੀ। ਕਿਸਨੇ ਸੰਕਲਪ ਲਿਆ, ਜਿਤਨੀ ਦੇਰ ਤੱਕ ਇਸਨੇ ਨਸ਼ਾ ਛੱਡੀ ਰੱਖਿਆ ਮਿਰਗੀ ਦਾ ਦੌਰਾ ਨਹੀਂ ਪਿਆ। ਕਾਫੀ ਸਮੇਂ ਤੋਂ ਬਾਅਦ ਅੱਜ ਕੋਠੇ 'ਤੇ ਫਿਰ ਸ਼ਰਾਬ ਚੜ੍ਹ ਕੇ ਚੜ੍ਹਿਆ ਅਤੇ ਕਹਿਣ ਲੱਗਿਆ ਦੇਖੋ ਧੰਨ ਗੁਰੂ ਅੰਗਦ ਦੇਵ ਮਹਾਰਾਜ, ਮੈਂ ਸ਼ਰਾਬ ਪੀ ਚੁੱਕਿਆ, ਮੇਰਾ ਦੱਸੋ ਕੀ ਵਿਗਾੜੋਗੇ। ਸਿੱਖ ਸੰਗਤਾਂ ਨੇ ਜਾ ਕੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੂੰ ਕਿਹਾ ਚੌਧਰੀ ਜਵਾਹਰ ਮਾਲ ਅੱਜ ਫਿਰ ਸ਼ਰਾਬ ਦੇ ਨਸ਼ੇ 'ਚ ਉੱਚੀ ਉੱਚੀ ਬਾਂਗਾਂ ਦੇ ਰਿਹਾ ਅਤੇ ਸਤਿਗੁਰਾਂ ਦੇ ਮੁਖਾਰ ਵਿੱਚੋਂ ਬੱਚਾ ਨਿਕਲਿਆ ਹੰਕਾਰਿਆ ਸੋ ਮਾਰਿਆ, ਕੋਠੇ ਤੋਂ ਡਿੱਗ ਕੇ ਉਸਦੀ ਮੌਤ ਹੋਈ ਹੈ। ਇਤਿਹਾਸ ਬਹੁਤ ਲੰਮੇਰਾ ਹੈ, ਕਿਤੇ ਫਿਰ ਸਮਾਂ ਮਿਲਿਆ। ਅੱਜ ਧੰਨ ਗੁਰੂ ਅੰਗਦ ਦੇਵ ਮਹਾਰਾਜ ਦਾ ਆਪਾਂ ਗੁਰਿਆਈ ਪੁਰਬ ਮਨਾਇਆ, ਬਹੁਤ ਬਹੁਤ ਵਧਾਈਆਂ ਹੋਣ।
ਉਹਨਾਂ ਦੇ ਅੰਮ੍ਰਿਤ ਬਚਨਾਂ ਦਾ ਕਿਣਕਾ ਗੁਰੂ ਕਿਰਪਾ ਕਰੇ ਸਾਡੇ ਹਿਰਦੇ 'ਚ ਵਸੇ। ਤਿੰਨ ਸਿੱਖ ਭਾਈ ਲਾਲੂ, ਦੁਰਗਾ ਅਤੇ ਜੀਵਨਦਾ ਕਹਿ ਕੇ ਦਾਸ ਨੇ ਆਨੰਦ ਸਾਹਿਬ ਪੜ੍ਹਨਾ। ਧੰਨ ਗੁਰੂ ਅੰਗਦ ਦੇਵ ਮਹਾਰਾਜ ਦੇ ਦਰਬਾਰ 'ਚ ਆਏ ਅਤੇ ਬੇਨਤੀ ਕੀਤੀ ਕੋਈ ਸਤਿਗੁਰੂ ਜੀਵਨ ਦਾ ਰਸਤਾ ਦੱਸੋ। ਅਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ, ਜੇ ਜੀਵਨ ਸਫਲ ਕਰਨਾ ਚਾਹੁੰਦੇ ਹੋ ਫਿਰ ਪਰਉਪਕਾਰ ਕਰਿਆ ਕਰੋ। ਤੇਰਾ ਪੁੱਛਿਆ ਪਰਉਪਕਾਰ ਕੈਸਾ? ਧੰਨ ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ, ਤਿੰਨ ਪ੍ਰਕਾਰ ਦਾ ਪਰਉਪਕਾਰ ਹੁੰਦਾ, ਇੱਕ ਧਨ ਦਾ, ਇੱਕ ਤਨ ਦਾ ਅਤੇ ਤੀਸਰਾ ਮਨ ਦਾ। ਆਖੋ ਵਾਹਿਗੁਰੂ। ਪੁੱਛਿਆ ਜੀ ਤਿੰਨ ਪ੍ਰਕਾਰ ਦਾ ਪਰਉਪਕਾਰ ਕਿਵੇਂ? ਕਹਿੰਦੇ ਤੁਹਾਡੇ ਪਾਸ ਮਾਲਕ ਨੇ ਬਹੁਤ ਦਾਤ ਬਖਸ਼ੀ ਹੈ, ਬੜਾ ਮਾਇਆ ਹੈ। ਕਹਿੰਦੇ ਸੰਕੋਚ ਅਤੇ ਸਿਆਣਪ ਨਾਲ ਵਰਤੋ, ਜਾਇਆ ਨਾ ਕਰੋ, ਅਤੇ ਲੋੜਵੰਦ ਅਤੇ ਗਰੀਬਾਂ ਦੀ ਮਦਦ ਕਰਨੀ ਸ਼ੁਰੂ ਕਰ ਦਿਓ। ਇਹ ਹੋਏਗਾ ਧਨ ਦਾ ਪਰਉਪਕਾਰ, ਇਹ ਤੁਹਾਡਾ ਸਫਲਾ ਹੋਏਗਾ। ਲੋੜਵੰਦਾਂ ਦੀ ਲੋੜ ਪੂਰੀ ਕਰੋ। ਅਤੇ ਦੂਸਰਾ ਹੈ ਤਨ ਦਾ ਪਰਉਪਕਾਰ, ਕੋਈ ਰੋਗੀ ਹੈ, ਕੋਈ ਬਿਮਾਰ ਹੈ, ਉਸਦੀ ਹੱਥੀਂ ਟਹਿਲ ਸੇਵਾ ਕਰਨੀ ਸ਼ੁਰੂ ਕਰ ਦਿਓ। ਇਹ ਹੋਏਗਾ ਤਨ ਦਾ ਪਰਉਪਕਾਰ। ਅਤੇ ਤੀਸਰਾ ਹੈ ਮਨ ਦਾ ਪਰਉਪਕਾਰ। ਕੋਈ ਗ੍ਰਹਿ ਪਿਆ ਹੋਇਆ, ਕਹਿੰਦੇ ਉਸਨੂੰ ਗੁਰੂ ਦੀ ਮਤ ਦੇ ਕੇ ਸਹੀ ਰਸਤੇ 'ਤੇ ਤੋਰਨਾ, ਕਿਸੇ ਨੂੰ ਨਾਮ ਜਪਣ ਦੇ ਵਾਲੇ ਪਾਸੇ ਲਗਾ ਦੇਣਾ, ਅਤੇ ਮਨ ਕਰਕੇ ਕਦੇ ਕਿਸੇ ਦਾ ਬੁਰਾ ਨਹੀਂ ਮੰਗਣਾ, ਸਰਬੱਤ ਦਾ ਭਲਾ ਮੰਗਣਾ। ਇਹ ਹੈ ਮਨ ਦਾ ਪਰਉਪਕਾਰ। ਇਹ ਤਿੰਨੇ ਸਿੱਖ ਭਾਈ ਲਾਲੂ, ਦੁਰਗਾ ਅਤੇ ਜੀਵਨ ਦਾ ਪਰਉਪਕਾਰ ਕਰਨ ਲੱਗੇ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਇਹਨਾਂ ਤਿੰਨਾਂ ਦਾ ਜੀਵਨ ਯਾਤਰਾ ਕਰਦਿਆਂ ਉਦਾਰ ਹੋਇਆ। ਗੁਰੂ ਕਿਰਪਾ ਕਰੇ ਅਸੀਂ ਇਹਨਾਂ ਬਚਨਾਂ 'ਚੋਂ ਕਿਣਕਾ ਹਿਰਦੇ 'ਚ ਵਸਾ ਸਕੀਏ, ਫਿਰ ਮਨਾਇਆ ਹੋਇਆ ਪੁਰਬ ਸਫਲਾ ਹੋਏਗਾ। ਕੱਲ੍ਹ ਸਵੇਰੇ ਜਿਵੇਂ ਦੱਸਿਆ ਗਿਆ 5 ਤੋਂ 7 'ਚ ਆਪਾਂ ਸਿਮਰ ਸਾਧਨਾ 'ਚ ਰਲ ਮਿਲ ਕੇ ਬੈਠਾਂਗੇ, ਅਤੇ ਕੱਲ੍ਹ ਰਾਤ ਦੇ ਦੀਵਾਨ ਵੀ 9:45 ਤੱਕ ਹਾਜ਼ਰੀ ਹੋਏਗੀ। ਪਰਸੋਂ ਐਤਵਾਰ ਵੀ ਸਵੇਰੇ 9:45 ਤੱਕ, ਜਿਵੇਂ ਕਿ ਪ੍ਰਬੰਧਕਾਂ ਵੱਲੋਂ ਇਹ ਸਾਰਾ ਪ੍ਰੋਗਰਾਮ ਲਿਖਿਆ ਗਿਆ। ਕੱਲ੍ਹ ਠੀਕ ਸ਼ਾਮ 4 ਵਜੇ ਇਸ ਸਮਾਗਮ ਦੇ ਵਿੱਚ ਮਹਾਨ ਅੰਮ੍ਰਿਤ ਸੰਚਾਰ ਹੋਣੇ ਹਨ। ਸੰਗਤ ਵਿੱਚੋਂ ਕੋਈ ਵੀ ਇੱਕ ਨਿਗੋਰਾ ਬੈਠਾ, ਅਰਦਾਸ ਕਰਨਾ ਕੱਲ੍ਹ 4 ਵਜੇ ਕੇਸੀ ਸ਼ਨਾਨ ਕਰਕੇ ਆਪਾਂ ਜਿਹਨੇ ਇਸ ਸਥਾਨ 'ਤੇ ਪਹੁੰਚਣਾ ਹੈ, ਗੁਰੂ ਦੀਆਂ ਖੁਸ਼ੀਆਂ ਅਤੇ ਸੀਸਾਂ ਦੇ ਪਾਤਰ ਬਣਨਾ ਹੈ। ਗੁਰਮੁਖ ਪਿਆਰੇ ਪੰਥ ਰਤਨ ਭਾਈ ਸਾਹਿਬ ਜਸਵੀਰ ਸਿੰਘ ਜੀ ਖਾਲਸਾ ਕਰਨ ਵਾਲਿਆਂ ਨੇ, ਜੋ ਸਾਰਾ ਜੀਵਨ ਜਿੱਥੇ ਗੁਰਮਤਿ ਦੇ ਪ੍ਰਚਾਰ ਅਤੇ ਪ੍ਰਸਾਰ ਕਰਦਿਆਂ ਸਿੱਖੀ ਸੇਵਾ ਕੀਤੀ, ਉੱਥੇ ਮਨੁੱਖਤਾ ਦੀ ਸੇਵਾ ਲਈ ਉਹਨਾਂ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਚੈਰੀਟੇਬਲ ਆਈ ਇੰਸਟੀਚਿਊਟ ਸੋਹਾਣਾ ਵਿਖੇ ਆਰੰਭ ਕੀਤਾ, ਜੋ ਇੱਕ ਡਿਸਪੈਂਸਰੀ ਤੋਂ ਅੱਜ ਗੁਰੂ ਕਿਰਪਾ ਨਾਲ 200 ਬੈੱਡ ਦਾ ਸੁਪਰ ਸਪੈਸ਼ਲਿਟੀ ਹੋਸਪਿਟਲ ਬਣ ਚੁੱਕਿਆ ਹੈ, ਜਿੱਥੇ ਕੇਵਲ 50 ਰੁਪਏ ਦੀ ਪਰਚੀ ਰੱਖੀ ਗਈ ਹੈ। 1200 ਤੋਂ ਉੱਪਰ ਮਰੀਜ਼ ਡੇਲੀ ਓਪੀਡੀ 'ਚ ਆ ਰਹੇ ਹਨ। ਸੈਂਟਰ ਗੌਰਮੈਂਟ ਵੱਲੋਂ ਜੋ ਮੈਡੀਕਲ ਦੇ ਵਿੱਚ ਸਭ ਨਾਲੋਂ ਵੱਡਾ ਸਟੈਂਡਰਡ ਹੈ NABH, ਪਿਛਲੇ ਮਹੀਨੇ ਗੁਰੂ ਕਿਰਪਾ ਨਾਲ ਕੇਂਦਰੀ ਸਰਕਾਰ ਵੱਲੋਂ ਸੋਹਾਣਾ ਹਸਪਤਾਲ ਨੂੰ ਇਹ ਸਭ ਨਾਲੋਂ ਵੱਡਾ ਸਟੈਂਡਰਡ NABH ਦਿੱਤਾ ਗਿਆ, ਜੋ 40 ਦੇ ਵਿੱਚ ਮੈਕਸ ਵਿੱਚ ਅਪੋਲੋ ਵਿੱਚ ਬੜੇ ਬੜੇ ਹਸਪਤਾਲਾਂ ਦੇ ਵਿੱਚ ਜੋ ਵੀ ਸਟੈਂਡਰਡ ਹੈ ਅੱਜ ਉਸ ਹਸਪਤਾਲ ਦੇ ਵਿੱਚ ਸੇਮ ਸਟੈਂਡਰਡ ਰੱਖਿਆ ਗਿਆ। ਇਸ ਦੇ ਨਾਲ ਹੀ ਜੂਨ ਮਹੀਨੇ ਤੋਂ ਇਸ ਹਸਪਤਾਲ ਦੇ ਵੱਲ ਇੱਕ ਸਪੈਸ਼ਲ ਵਿੰਗ ਕੈਂਪ ਕੀਤਾ ਗਿਆ, ਜਿੱਥੇ ਗਰੀਬਾਂ ਲਈ ਟੋਟਲੀ ਫਰੀ OPD ਹੈ, ਫਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਹਨ। ਇਹ ਸਾਰੇ ਆਪ ਜੀ ਦੇ ਪਿਆਰ ਅਤੇ ਸਹਿਯੋਗ ਸਦਕਾ ਹੋ ਰਿਹਾ। ਬਾਹਰ ਟੇਬਲ ਲੱਗਿਆ ਵੀਰ ਜੀ ਆਪ ਜੀ ਦੀ ਸੇਵਾ 'ਚ ਬੈਠੇ ਹਨ, ਆਪ ਜੋ ਵੀ ਦਸਵੰਧ ਵਿੱਚੋਂ ਕਿਰਤ ਵਿੱਚੋਂ ਦਸਵੰਧ ਦਿਓਗੇ, ਇੱਕ ਇੱਕ ਸੇਵਾ ਆਪ ਜੀ ਦਾ ਪੈਸਾ ਗਰੀਬ ਲੋੜਵੰਦਾਂ ਦੀ ਚੈਰਿਟੀ 'ਤੇ ਲੱਗੇਗਾ ਜੀ। ਫੁੱਲਾਂ ਦੀ ਖਿਮਾ, ਅਸੀਸ ਬਖਸ਼ਣਾ,